ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਦੋਸਤਾਂ ਨੂੰ ਨਮਨ ਧੁੰਦਾ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਆਈ ਹੋਪ ਤੁਸੀਂ ਸਾਰੇ ਠੀਕ ਹੋਵੋਗੇ ਅਤੇ ਅੱਜ ਆਪਾਂ ਆਏ ਹਾਂ ਸ਼੍ਰੀ ਗੋਇੰਦਵਾਲ ਸਾਹਿਬ ਜੋੜ ਮੇਲਾ ਸੀ ਅਤੇ ਮੈਂ ਸੋਚਿਆ ਕਿ ਆਪਣੀ ਯੂਟਿਊਬ ਫੈਮਿਲੀ ਨੂੰ ਮੇਲੇ ਦਾ ਵਿਊ ਵਿਖਾਇਆ ਜਾਵੇ ਨਾਈਟ ਵੇਲੇ ਦਾ ਵਿਊ ਵਿਖਾਵਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਤੇ ਜਿਵੇਂ ਮੈਂ ਪਹਿਲਾਂ ਵੀ ਇੱਕ ਦੋ ਵਲੌਗ ਬਣਾਏ ਆ ਮੇਲੇ 'ਤੇ ਅਤੇ ਸ਼੍ਰੀ ਗੋਇੰਦਵਾਲ ਸਾਹਿਬ ਦੀ ਸਿਟੀ ਵਗੈਰਾ ਵੀ ਵਿਖਾਈ ਸੀ ਪਿਛਲੇ ਵਲੌਗ ਦੇ ਵਿੱਚ ਅਤੇ ਮੈਂ ਸੋਚਿਆ ਕਿ ਅੱਜ ਮੇਲਾ ਵਾ ਅਤੇ ਮੇਲੇ ਦਾ ਵਿਊ ਵਿਖਾਇਆ ਜਾਵੇ ਜੁੜੇ ਰਹੋ ਵੀਡੀਓ ਦਾ ਨਾਂ ਲੈਣ ਤੱਕ ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਨਾਲ ਹੀ ਬੈਲ ਆਈਕਨ ਦਬਾ ਕੇ ਆਲ 'ਤੇ ਕਲਿੱਕ ਕਰ ਲੈਣ ਤਾਂ ਕਿ ਸਾਡੀ ਹਰ ਵੀਡੀਓ ਦੀ ਅਪਡੇਟ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ ਅਤੇ ਤੁਸੀਂ ਸਾਡੀ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਪਿਆਰ ਦੇ ਸਕੋ ਕਰਦੇ ਹਾਂ ਜਿਹੜਾ ਵਲੌਗ ਸ਼ੁਰੂ ਅਤੇ ਹਾਂਜੀ ਦੋਸਤੋ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਅਤੇ ਬਾਕੀ ਦੀਆਂ ਗੱਲਾਂ ਕਰਦੇ ਹਾਂ ਆਪਾਂ ਅੰਦਰ ਜਾ ਕੇ ਅਤੇ ਹਾਂਜੀ ਦੋਸਤੋ ਤੁਸੀਂ ਸਾਹਮਣੇ ਦੇਖ ਸਕਦੇ ਹੋ ਬਹੁਤ ਹੀ ਵਧੀਆ ਸਜਾਵਟ ਕੀਤੀ ਗਈ ਹੈ ਬਹੁਤ ਸੁੰਦਰ ਸਜਾਵਟਾਂ ਕੀਤੀ ਗਈ ਆ ਅਤੇ ਬਹੁਤ ਹੀ ਜ਼ਿਆਦਾ ਭਾਰੀ ਮਾਤਰਾ ਦੇ ਵਿੱਚ ਸੰਗਤ ਪਹੁੰਚੀ ਹੋਈ ਆ ਦਰਸ਼ਨ ਮੇਲੇ ਕਰਨ ਵਾਸਤੇ ਅਤੇ ਭੀੜ ਬਹੁਤ ਹੀ ਜ਼ਿਆਦਾ ਵਾ ਅਤੇ ਹੁਣ ਅੰਦਰ ਜਾ ਕੇ ਦਰਸ਼ਨ ਮੇਲੇ ਕਰਦੇ ਹਾਂ ਮੱਥਾ ਟੇਕਾਂਗੇ ਅੰਦਰ ਦਾ ਵਿਊ ਵੀ ਤੁਹਾਨੂੰ ਵਿਖਾਉਣੇ ਆ ਸਾਰਾ ਹੀ ਇਸ ਵੀਡੀਓ ਦੇ ਵਿੱਚ ਅਤੇ ਬਹੁਤ ਹੀ ਸੁੰਦਰ ਸਜਾਵਟ ਕੀਤੀ ਗਈ ਹੈ ਤੁਸੀਂ ਸਾਹਮਣੇ ਦੇਖ ਸਕਦੇ ਹੋ ਧੰਨ ਗੁਰੂ ਅਮਰਦਾਸ ਜੀ ਬਹੁਤ ਸੁੰਦਰ ਅੱਖਰਾਂ ਦੇ ਵਿੱਚ ਲਿਖਿਆ ਗਿਆ ਵਾ ਸਜਾਵਟ ਕੀਤੀ ਗਈ ਹੈ ਫੁੱਲਾਂ ਦੇ ਨਾਲ ਬਹੁਤ ਸੋਹਣੀ ਅਤੇ ਦੋਸਤੋ ਮੱਥਾ ਟੇਕਦਿਆਂ ਵੀ ਕਾਫੀ ਟਾਈਮ ਲੱਗ ਜਾਣਾ ਵਾ ਅਤੇ ਅਸੀਂ ਮੱਥਾ ਟੇਕਣ ਦੀ ਵੇਟ ਕਰ ਰਹੇ ਹਾਂ ਅਤੇ ਹੁਣ ਸਾਡੀ ਵਾਰੀ ਆਉਣੀ ਵਾਲੀ ਹੈ ਮੱਥਾ ਟੇਕਣ ਲਈ ਬਹੁਤ ਸੋਹਣਾ ਸਜਾਇਆ ਗਿਆ ਵਾ ਦਰਬਾਰ ਨੂੰ ਤੁਸੀਂ ਦੇਖ ਸਕਦੇ ਹੋ ਸਾਹਮਣੇ ਭੀੜ ਵੀ ਕਾਫੀ ਜ਼ਿਆਦਾ ਵਾ ਅਤੇ ਫੁੱਲਾਂ ਨਾਲ ਬਹੁਤ ਸੋਹਣੀ ਸਜਾਵਟ ਕੀਤੀ ਗਈ ਅੰਦਰ ਦੀ ਹਾਂਜੀ ਦੋਸਤੋ ਕੜਾਹ ਪ੍ਰਸ਼ਾਦ ਲੈਣ ਲਈ ਲਾਈਨ 'ਚ ਲੱਗੇ ਹੋਏ ਹਾਂ ਅਸੀਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਬਹੁਤ ਜ਼ਿਆਦਾ ਭੀੜ ਆ ਹਾਂਜੀ ਦੋਸਤੋ ਲੰਗਰ ਹਾਲ ਦੇ ਬਾਹਰ ਖੜ੍ਹੇ ਹਾਂ ਅਸੀਂ ਤੁਹਾਨੂੰ ਅੰਦਰ ਦਾ ਦ੍ਰਿਸ਼ ਵਿਖਾਉਣੇ ਹਾਂ ਬਹੁਤ ਸੋਹਣਾ ਸਜਾਇਆ ਗਿਆ ਵਾ ਲੰਗਰ ਹਾਲ ਨੂੰ ਵੀ ਤੁਸੀਂ ਸਾਹਮਣੇ ਦੇਖ ਸਕਦੇ ਹੋ ਅਤੇ ਹਾਂਜੀ ਦੋਸਤੋ ਅਸੀਂ ਪ੍ਰਸ਼ਾਦਾ ਛਕਣੇ ਹਾਂ ਅਤੇ ਛਕ ਕੇ ਅਤੇ ਬਾਕੀ ਦੀਆਂ ਗੱਲਾਂ ਕਰਦੇ ਹਾਂ ਆਪਾਂ ਬਾਅਦ 'ਚ ਬਾਹਰ ਬਾਜ਼ਾਰ ਦਾ ਮਾਹੌਲ ਵਿਖਾਉਣੇ ਹਾਂ ਤੁਹਾਨੂੰ ਗੱਫਾ ਛਕ ਕੇ ਹਾਂਜੀ ਦੋਸਤੋ ਬਾਜ਼ਾਰ ਦੇ ਵਿੱਚ ਆ ਚੁੱਕੇ ਹਾਂ ਆਈਸਕ੍ਰੀਮ ਵਾਲਾ ਭਾਊ ਖੜ੍ਹਾ ਸੀ ਅਤੇ ਆ ਦੇਖ ਲਓ ਤੁਸੀਂ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਵਾ ਲਾਈਟਿੰਗ ਵਗੈਰਾ ਬੱਚਿਆਂ ਦੇ ਖੇਡਣ ਵਾਸਤੇ ਬਹੁਤ ਹੀ ਸਾਰਾ ਸਮਾਨ ਲੱਗਾ ਹੋਇਆ ਵਾ ਅਤੇ ਹੁਣ ਅਸੀਂ ਜਾ ਰਹੇ ਹਾਂ ਅੰਦਰ ਵੱਲ ਨੂੰ ਅੰਦਰ ਜਾ ਕੇ ਤੁਹਾਨੂੰ ਵਿਊ ਵਿਖਾਉਣੇ ਆ ਬਾਜ਼ਾਰ ਦੇ ਹਾਂਜੀ ਦੋਸਤੋ ਸਾਨੂੰ ਤਾਂ ਬਹੁਤ ਜ਼ਿਆਦਾ ਮਜ਼ਾ ਆ ਰਿਹਾ ਵਾ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਮੈਨੂੰ ਕਿ ਤੁਹਾਨੂੰ ਮਜ਼ਾ ਆ ਰਿਹਾ ਵਾ ਮੇਲਾ ਦੇਖਣ ਦਾ ਕਿ ਨਹੀਂ ਅਤੇ ਬਹੁਤ ਹੀ ਸੋਹਣਾ ਸਜਾਇਆ ਗਿਆ ਸੀ ਸ਼੍ਰੀ ਦਰਬਾਰ ਸਾਹਿਬ ਨੂੰ ਫੇਰ ਬਣੀ ਨਹੀਂ ਬਸ ਹਾਂਜੀ ਦੋਸਤੋ ਮੇਰੇ ਸਾਥੀ ਖੜ੍ਹੇ ਹੋਏ ਆ ਅਤੇ ਮੈਨੂੰ ਡੀਕ ਰਹੇ ਸੀ ਇੱਥੇ ਖੜ੍ਹੇ ਅਤੇ ਚਲੀਏ ਦੋਸਤੋ ਚਲੋ ਵੱਧਦੇ ਆਪਾਂ ਅੱਗੇ ਅਤੇ ਬਾਕੀ ਦੀਆਂ ਗੱਲਾਂ ਕਰਦੇ ਹਾਂ ਨਾਲ ਨਾਲ ਅੰਦਰ ਬਾਜ਼ਾਰ ਦੇ ਵਿੱਚ ਜਾ ਕੇ ਉਹ ਕਿੱਥੇ ਹੋ ਨਿੱਕੇ ਆਓ ਨਿੱਕਾ ਦੂਜਾ ਅਤੇ ਹਾਂਜੀ ਦੋਸਤੋ ਬੜਾ ਸੋਹਣਾ ਲੱਗ ਰਿਹਾ ਵਾ ਬਾਜ਼ਾਰ ਅੱਜ ਸ਼੍ਰੀ ਗੋਇੰਦਵਾਲ ਸਾਹਿਬ ਦਾ
ਤੇ ਬਹੁਤ ਹੀ ਸੋਹਣਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਲਾਈਟਿੰਗ ਵਗੈਰਾ ਕੀਤੀ ਹੋਈ ਇਹਦੇ ਦੁਕਾਨਾਂ 'ਤੇ, ਬਹੁਤ ਜ਼ਿਆਦਾ ਵਧੀਆ ਨਜ਼ਾਰਾ ਆ ਰਿਹਾ ਵਾ। ਅਸੀਂ ਸਾਨੂੰ ਤਾਂ ਬਹੁਤ ਮਜ਼ਾ ਆ ਰਿਹਾ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ, ਅਤੇ ਜਿਹੜੇ ਜਿਹੜੇ ਵੀ ਨੇ ਮੇਲਾ ਵੇਖਿਆ ਵਾ ਉਹ ਵੀ ਕਮੈਂਟ ਕਰਕੇ ਦੱਸੇ ਕਿ ਉਹਨਾਂ ਨੂੰ ਕਿੰਨਾ ਕੁ ਮਜ਼ਾ ਆਇਆ ਸੀ। ਅਤੇ ਹਾਂਜੀ ਦੋਸਤੋ, ਹੁਣ ਅਸੀਂ ਅੱਗੇ ਵੱਧ ਰਹੇ ਹਾਂ, ਨਾਲ ਦੀ ਨਾਲ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇਵਾਂਗੇ ਵੀਡੀਓ ਦੇ ਵਿੱਚ। ਹਾਂਜੀ ਦੋਸਤੋ, ਚੌਂਕ ਵਾਲੀ ਸਾਈਡ ਪਹੁੰਚਣ ਵਾਲੇ ਹਾਂ ਹੁਣ ਅਸੀਂ, ਅਤੇ ਨਾਈਟ ਵਾਲਾ ਵਿਊ ਬਹੁਤ ਜ਼ਿਆਦਾ ਹੀ ਸੋਹਣਾ ਆ, ਅਤੇ ਇਸ ਕਰਕੇ ਅਸੀਂ ਨਾਈਟ ਵਾਲਾ ਵਿਊ ਲਿਆ ਸੀ ਇਸ ਵੀਡੀਓ ਦੇ ਵਿੱਚ। ਅਤੇ ਹਾਂਜੀ ਦੋਸਤੋ, ਆਹ ਲੱਗਾ ਹੋਇਆ ਵਾ ਫੁਬਾਰਾ ਟਾਈਪ, ਫੁਬਾਰੇ ਵਾਲਾ ਚੌਂਕ ਕਹਿੰਦੇ ਆ ਇਸ ਨੂੰ, ਲਾਈਟਿੰਗ ਵਾਲਾ ਚੌਂਕ ਕਹਿੰਦੇ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਹਾਂਜੀ ਦੋਸਤੋ, ਬਾਜ਼ਾਰ ਦੇ ਵਿੱਚ ਪਹੁੰਚ ਚੁੱਕੇ ਹਾਂ ਪਿੰਗਲ ਵਾਲੇ ਵਾਲੀ ਸਾਈਡ 'ਤੇ, ਅਤੇ ਉਹਨਾਂ ਨੇ ਛਬੀਲ ਵਗੈਰਾ ਲਾਈ ਹੋਈ ਸੀ ਅਤੇ ਆਪਾਂ ਉੱਥੋਂ ਪਾਣੀ ਪੀਂਦੇ ਹਾਂ। ਅਤੇ ਬਹੁਤ ਸਾਰੇ ਵੀਰ ਜਾਣਦੇ ਹੋਣਗੇ ਕਿ ਪਿੰਗਲਵਾੜਾ ਭਗਤ ਪੂਰਨ ਸਿੰਘ ਪਿੰਗਲਵਾੜਾ ਸ਼੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਉਹਨਾਂ ਦੀ ਬ੍ਰਾਂਚ ਹੈਗੀ ਆ, ਅਤੇ ਉਹਨਾਂ ਨੇ ਛਬੀਲ ਦਾ ਲੰਗਰ ਲਾਇਆ ਹੋਇਆ ਸੀ ਅਤੇ ਅਸੀਂ ਛਕ ਰਹੇ ਹਾਂ। ਕੁਛ ਉਹ ਨਹੀਂ ਕਰਦਾ, ਮੇਰਾ ਪਾਪਾ ਆ, ਹੈਂ ਪਾਪਾ ਦਾ ਹੱਥ, ਪਾਪਾ ਦਾ। ਅਤੇ ਹਾਂਜੀ ਦੋਸਤੋ, ਨਾਈਟ ਵਾਲੇ ਵਿਊ ਦਾ ਕਰਕੇ ਬਹੁਤ ਹੀ ਜ਼ਿਆਦਾ ਲਾਈਟਿੰਗ ਵਗੈਰਾ ਕੀਤੀ ਹੋਈ ਆ ਦੁਕਾਨਾਂ ਦੇ ਉੱਪਰ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਅਤੇ ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਸੰਗਤ ਪਹੁੰਚੀ ਹੋਈ ਆ ਦਰਸ਼ਨ ਕਰਨ ਵਾਸਤੇ। ਅਤੇ ਲਾਈਟਿੰਗ ਵਗੈਰਾ ਬਾਈ ਆ ਕਮਾਲ ਹੈ, ਕਮਾਲ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਸਾਨੂੰ ਤਾਂ ਬਹੁਤ ਜ਼ਿਆਦਾ ਮਜ਼ਾ ਆਇਆ ਰਾਤ। ਹਾਂਜੀ ਦੋਸਤੋ, ਵੀਡੀਓ ਜ਼ਿਆਦਾ ਲੰਬੀ ਹੋ ਰਹੀ ਹੈ ਅਤੇ ਅਸੀਂ ਇਸ ਦਾ ਨੈਕਸਟ ਪਾਰਟ ਵੀ ਲੈ ਕੇ ਆਵਾਂਗੇ। ਇੱਥੇ ਹੀ ਵੀਡੀਓ ਖਤਮ ਨਹੀਂ ਹੁੰਦੀ, ਅਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਪਾਰਟ ਦੇ ਵਿੱਚ, ਸੈਕਿੰਡ ਪਾਰਟ ਦੇ ਵਿੱਚ।